मैं पंजाब के सारे लोगों नूं तुहाडे जरिए अपील ते बेनती करदा, तुहानूं कोई होस्पिटल लुट रहा, तुहानूं लगदा कि इह तुहाडे नाल वधीकी कर रहा। असीं जिहड़े नंबर जारी कीते हर जिले दे विच, कृपा करके साडे नोटिस ते लैके आओ। मेरी जरूरत पऊगी, मैं सारे रजेवें छड्ड के पंजाब का कोई जिला होवे मैं खुद जाऊँगा उत्थे, तुहानूं नाल लिजा के इन्हां बेईमान लोगों के चेहरे बेनकाब करांगे। जिहड़ा 700% तुसीं करोना मरीजां लई बैड ऑक्सीजन ते वेंटीलेटर तिन्हां दे चार्जे वधाए आ, उह 50% वधा लो तुसीं, असीं तुहाडे नाल सहमत हां। सरबत सेहत बीमा योजना, मैं सीएम साहब नूं चिट्ठी लिखी भी तुसीं करोना मरीज कैशलैस इलाज जिन्ने पंजाब दे अंदर हॉस्पिटल इलाज कर रहे सारे इंपैनल्ड करके कैशलैस क्यों नहीं करते? तुसीं बीमा कंपनियां सारियां सदो, उन्होंने कहो भी प्रीमियम अपना रिव्यू कर लो, जिहड़े होर पैसे बणदे आ साडे कोलों लो, पर करोना मरीज का इलाज सरबत सेहत बीमा योजना के जरिए कैशलैस होगा। किसानी की लड़ाई या किसानी के हक विच जो भी फैसले हुए पंजाब विच, सारे ही श्रोमणी अकाली दल ने किए हैं। थोनू किसान नू बिजली की लोड़ है, थोड़े ट्यूबवैल कनैक्शन मैं देख रहा सी, 16 लाख पंजाब ट्यूबवैल कनैक्शन है, तकरीबन 12 लाख श्रोमणी अकाली दल की सरकार दौरान दिते गए। आ जिहड़े पक्के खाले है सारे ही 90% का प्रकाश सिंह बादल ने स्कीम लियांदी सी ते उन्होंने लागू की। अजकल अपने मन च एक डर है MSP खत्म ना हो जाए। पहले जो देश आजाद होया उदो MSP नहीं होंदी सी। 1966 में श्रोमणी अकाली दल ने उदो धरना दिता, मोर्चा लाया, संघर्ष किया, तो सेंटर ने मजबूर किया, तो उदो तो MSP लागू होने लगी है। आ जिहड़ी मंडियां च गल करदे आ जिथे आपां बैठे हैं, आ पिंडां च मंडियां नहीं होंदियां सी, IMC एक्ट जिहड़ा होंदा सी अपने मंडियां नहीं होंदियां सी। अब मंडियां शुरू कीतियां सरदार प्रकाश सिंह बादल ने बनाउणियां, ते मैं RTA चो कढाया 90% जिन्नियां पंजाब 2.5-2 हज़ार मंडियां, 90% आपां जदों श्रोमणी अकाली दल दा 5 वार राज रहा उदों बणियां। जमीन दा मामला तुसीं भरदे हुंदे सी, मुफ्त बादल साहब ने कीता ट्यूबवैलां दे बिल, मुफ्त बादल साहब ने कीते ट्रैक्टरां दे, टैक्स लगता हुंदा सी, याद करो बजुर्गां नूं पता होणा है, उह टैक्स वी बादल साहब ने माफ किया, क्या जट का गड्ढा है। पहले कांग्रेसियों के राज में साइकिल पर टैक्स लगता हुंदा सी, साइकिल चलाने पर टैक्स लगता हुंदा सी, वो भी मुफ्त बादल साहब ने किया। हुण भी जदों भी देखो जो लड़ाई किसानी दी गरीब दी श्रोमणी अकाली दल लड़ता, भावें पार्लीमेंट, हुण तुसीं देखिया पार्लीमेंट इन्नी लंबी सांझ तोड़ती, क्योंकि साडी पार्टी श्रोमणी अकाली दल असूलों की पार्टी है। दिन बर दिन जिथे करोना वायरस का प्रकोप वधदा जा रहा है, उत्थे ही जिहड़े कि मैडिकल माफिया ते निजी हस्पतालों वालों भी जिहड़ा है कि मरीजा के परि जिन्हां दी जेब ते बोझ पाया जा रहा, उन्हों जिहड़ा है कि लुट का शिकार बनाया जा रहा। इस बाबत जिहड़ा है कि अज जलंधर दे विच लोक इंसाफ पार्टी के प्रधान सिमरजीत सिंह बैंस वालों प्रेस कॉन्फ्रेंस की गई है, तो आओ हम जानते हैं सर जिहड़ी तुसीं अज प्रेस कॉन्फ्रेंस की है, सो पहले उस बारे दस्सो। सो अज असी पंजाब के 22 ज़िलों के कोआर्डीनेटर्स लाए हैं, दो उन्होंने नाम तो फोन नंबर, वो इस वास्ते लाए पिछले दिनों के, चाहे जलंधर बग्गा जी गए जिथे एक दलित परिवार की लेडी जी का 4.5 लाख 10 दिन के जमा हो चुके, रूबी हॉस्पिटल है कोई, एंड 2,17,000 रुपया डेड बॉडी पेशेंट मर जाता, डेड बॉडी नहीं दे रहे। इस तरीके अमृतसर परसों होया मरीज़ नूं छुट्टी मिली, शायद 1.5 लाख बकाया सी, नहीं हैगा सी उहदे कोले, 2-2.5 लाख खर्च हो चुक्या, उहनूं कहिंदे तूं अपनी माँ पत्नी भैण दे गहिणे लैया, वो जदों गहिणे लैके जांदा ते साडी टीम पार्टी दी पहुँचदी आ तुहानूं नाल लैके मीडिया नूं, एंड उहनूं चेहरा बेनकाब उस हॉस्पिटल डॉक्टर दा हुंदा ते उहनूं मरीज़ छड्डणा पैंदा ते उह गरीब दे गहिणे बचते। ये असी कोआर्डीनेटर विजिलेंसी वास्ते लाए आ,
ਹੁਣ ਸਰਕਾਰ ਕੀ ਕਰ ਰਹੀ ਆ ਅਸੀਂ ਆ ਕੰਪੈਰੀਜ਼ਨ ਸਾਰੇ ਪੰਜਾਬ ਦੇ ਵੱਡੇ ਜ਼ਿਲ੍ਹਿਆਂ ਦੇ ਹਸਪੀਟਲਾਂ ਦਾ ਲੈ ਕੇ ਆਏ ਆ ਲੁਧਿਆਣਾ ਅੰਮ੍ਰਿਤਸਰ ਜਲੰਧਰ ਇਹ ਵੱਡੇ ਹਸਪੀਟਲ ਕੀ ਕਰ ਰਹੇ ਆ ਜਿਹੜਾ ਨਾਨ ਕਰੋਨਾ ਪੇਸ਼ੈਂਟ ਲਈ ਬੈੱਡ ਉਹ 2000 ਦਾ ਕਰੋਨਾ ਲਈ 7000 ਦਾ ਨਾਨ ਕਰੋਨਾ ਲਈ ਆਕਸੀਜਨ ਬੈੱਡ 3000 ਦਾ ਅਤੇ ਜਿਹੜਾ ਕਰੋਨਾ ਮਰੀਜ਼ ਆ ਉਹਦੇ ਲਈ 10 ਤੋਂ 15000 ਵੱਖ ਵੱਖ ਹਸਪੀਟਲਾਂ ਦੇ ਰੇਟ ਜਿਹੜਾ ਕਰੋਨਾ ਮਰੀਜ਼ ਵਾਸਤੇ ਵੈਂਟੀਲੇਟਰ ਆ ਉਹ 18000 ਦਾ ਨਾਨ ਕਰੋਨਾ ਵਾਸਤੇ 7000 ਦਾ ਸਰਕਾਰ ਕੀ ਨਿਰਧਾਰਿਤ ਕਰ ਰਹੀ ਆ ਸਰਕਾਰ ਨੇ ਇਹਨਾਂ ਨੂੰ ਲੁੱਟ ਮਾਰਨ ਵਾਸਤੇ ਇੱਕ ਸਰਕਾਰੀ ਰਸਤਾ ਦਿੱਤਾ ਉਹ ਰਸਤਾ ਕੀ ਆ 10000 15000 ਅਤੇ 18000 ਜੇ ਸਰਕਾਰ ਖੁਦ ਕਹਿ ਰਹੀ ਹੈ ਵੀ ਤੁਸੀਂ ਲੋਕਾਂ ਨੂੰ ਲੁੱਟੋ ਹੁਣ ਕਰੋਨਾ ਮਰੀਜ਼ ਆਮ ਮਰੀਜ਼ ਦੇ ਨਾਲੋਂ ਜੇ ਡਾਕਟਰ ਦੀ ਤੁਸੀਂ ਸੈਲਰੀ ਕੋਈ ਸਟਾਫ ਦੀ ਵੱਧ ਦੇਣੀ ਤੁਸੀਂ 50% ਵਧਾ ਲਓ ਇਹਦੇ ਵਿੱਚ 700% ਦਾ ਇਜਾਫਾ ਕੀਤਾ ਗਿਆ ਸੋ ਅਸੀਂ ਸਰਕਾਰ ਤੋਂ ਡਿਮਾਂਡ ਕਰਦੇ ਹਾਂ ਕਿ ਇਹ ਰੇਟ ਰਿਵਿਊ ਕਰੋ ਕਰੋਨਾ ਮਰੀਜ਼ਾਂ ਦੇ ਨਾਲ ਜਿਹੜਾ ਵਿਤਕਰਾ ਹੋ ਰਿਹਾ ਉਹ CCTV ਕੈਮਰੇ ਵਾਰਡ ਦੇ ਵਿੱਚ ਲਾਓ ਕਰੋਨਾ ਮਰੀਜ਼ ਨੂੰ ਆਪਣਾ ਮੋਬਾਈਲ ਰੱਖਣ ਦੀ ਖੁੱਲ੍ਹ ਹੋਵੇ ਮੈਨੂੰ ਬੁਖਾਰ ਹੋਇਆ ਮੈਂ ਹੋਸਪਿਟਲ ਗਿਆ ਰਿਪੋਰਟ ਲਈ ਮੇਰਾ ਸੈਂਪਲ ਲਿਆ ਮੈਂ ਪੋਜ਼ੀਟਿਵ ਆ ਗਿਆ ਮੇਰਾ ਅਧਿਕਾਰ ਕੁਚਲਣ ਵਾਲੇ ਡਾਕਟਰ ਕੌਣ ਹੁੰਦੇ ਆ ਮੈਨੂੰ ਕਹਿੰਦੇ ਆ ਕਿ ਤੂੰ ਕਿਸੇ ਦੂਸਰੀ ਲੈਬ ਤੋਂ ਟੈਸਟ ਸੈਂਪਲ ਨਹੀਂ ਦੇ ਸਕਦਾ ਸਾਡੇ ਹੋਸਪਿਟਲ ਦੇ ਅੰਦਰ ਇਹ ਕਿੱਥੋਂ ਦੀ ਆਣਾ ਐਲਾਨੀ ਕਿਹੜੇ ਨਾਦਰਸ਼ਾਹੀ ਫਰਮਾਨ ਜਾਰੀ ਕਰ ਰਿਹਾ ਹੋਸਪਿਟਲ ਸੋ ਅਸੀਂ ਸਰਕਾਰ ਨੂੰ ਇਹ ਸਨਿਮਰ ਬੇਨਤੀ ਕਰਦੇ ਹਾਂ ਰੈਮਡੇਸਿਵੀਅਰ ਤੁਸੀਂ ਡਿਸਟ੍ਰਿਕਟ ਕੋਆਰਡੀਨੇਟਰ ਲਾ ਤੇ ਬਹੁਤ ਚੰਗਾ ਕੰਮ ਕੀਤਾ ਤੁਸੀਂ ਤੁਸੀਂ ਇਸ ਇੰਜੈਕਸ਼ਨ ਦੀ ਰੈਮਡੇਸਿਵੀਅਰ ਦੀ ਤੁਸੀਂ ਕੀਮਤ ਕਿਉਂ ਨਹੀਂ ਤੈਅ ਕੀਤੀ ਅੱਜ 1200-1400 ਵਾਲਾ ਟੀਕਾ 4-4-5-5000 ਦਾ ਵਿਕ ਰਿਹਾ ਹੋਸਪਿਟਲਾਂ ਵਾਲੇ ਕਰੋਨਾ ਮਰੀਜ਼ਾਂ ਦੇ ਨਾਮ ਦੇ ਉੱਤੇ ਟੀਕੇ ਮੰਗਾਉਂਦੇ ਆ 10 ਮਰੀਜ਼ ਦਾਖਲ ਕਰੋਨਾ ਵਾਲੇ ਆ 6 ਨੂੰ ਟੀਕਾ ਲੱਗਿਆ 4 ਮਰੀਜ਼ਾਂ ਦੇ ਟੀਕੇ ਦਿੱਲੀ ਨੂੰ ਬਲੈਕ 'ਚ ਵੇਚਣ ਜਾ ਰਹੇ ਆ ਇਹ ਤੰਤਰ ਕਿੱਥੇ ਹੈਗਾ ਸਾਡਾ ਸਵਾਲ ਆ ਕਿ ਪ੍ਰਸ਼ਾਸਨ ਕਿੱਥੇ ਆ ਤੰਤਰ ਇਸ ਕਰਕੇ ਹੋਸਪਿਟਲਾਂ ਵਾਲਿਆਂ ਦੇ ਨਾਲ ਰਲਗੱਡ ਹੋਇਆ ਸਰਕਾਰ ਅਤੇ ਜਿਹੜਾ ਸ਼ਾਸਨ ਹੈ ਉਹ ਆਪਸ ਦੇ ਵਿੱਚ ਲੜਾਈ ਦੇ ਵਿੱਚ ਮਸ਼ਰੂਫ ਹੈ ਮੇਰੀ ਸਨਿਮਰ ਬੇਨਤੀ ਆ ਲੜਾਈ ਝਗੜੇ ਬਾਅਦ 'ਚ ਕਰ ਲਵਾਂਗੇ ਅੱਜ ਮਾਨਵਤਾ ਦੇ ਉੱਤੇ ਬਹੁਤ ਭਾਰੀ ਸਮਾਂ ਇਸ ਭਾਰੀ ਸਮੇਂ ਦੇ ਵਿੱਚ ਜਿਹੜੇ ਲੋਕ ਮਾਨਵਤਾ ਮਿਡਲ ਕਲਾਸ ਅਤੇ ਗਰੀਬਾਂ ਨੂੰ ਲੁੱਟ ਰਹੇ ਆ ਅੱਜ ਉਹਨਾਂ ਦੀ ਲੁੱਟ ਰੋਕਣ ਵਾਸਤੇ ਸਾਨੂੰ ਇੱਕ ਸੁਰ ਹੋ ਕੇ ਯਤਨ ਕਰਨੇ ਪੈਣਗੇ ਜਾਇਆ ਸੀ ਕੁਛ ਦਵਾਈਆਂ ਦੇ ਉੱਤੇ ਜਾਂ ਕੁਛ ਚੀਜ਼ ਮੈਡੀਕਲ ਚੀਜ਼ਾਂ ਦੇ ਉੱਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਦੀ ਹਦਾਇਤਾਂ 'ਤੇ ਕੁਛ ਰੇਟ ਫਿਕਸ ਕੀਤੇ ਗਏ ਸੀ ਉਹਦੇ ਬਾਰੇ ਤੁਹਾਡਾ ਦੇਖੋ ਰੇਟ ਉਹੀ ਰੌਲਾ ਤਾਂ ਅਸੀਂ ਉਹੀ ਪਾ ਰਹੇ ਹਾਂ ਨਾ ਕਿ ਤੁਸੀਂ ਰੇਟ ਫਿਕਸ ਕਰ ਦਿੱਤੇ ਤੁਸੀਂ ਪੈਕੇਜ ਦੇ ਤਾ ਵਿਦ ਮੈਡੀਸਨ ਉਹ ਮੈਡੀਸਨ ਕੀ ਆ ਡੋਲੋ ਹੈਗੀ ਆ ਰੈਮਡੇਸਿਵੀਅਰ ਨੂੰ ਤੁਸੀਂ ਚੰਗਾ ਕੀਤਾ ਤੁਸੀਂ ਆਪਣੇ ਅਧਿਕਾਰੀ ਨਿਯੁਕਤ ਕਰ ਦਿੱਤੇ ਜ਼ਿਲ੍ਹਾ ਵਾਈਜ਼ ਉਹ ਵਧੀਆ ਹੋ ਗਿਆ ਪਰ ਉਹ ਟੀਕਾ ਲੱਗ ਵੀ ਰਿਹਾ ਪੇਸ਼ੈਂਟ ਦੇ 10 ਪੇਸ਼ੈਂਟ ਇੱਕ ਹੋਸਪਿਟਲ 'ਚ ਦਾਖਲ ਆ 6 ਨੂੰ ਜ਼ਰੂਰਤ ਆ 4 ਨੂੰ ਜ਼ਰੂਰਤ ਨਹੀਂ ਰੈਮਡੇਸਿਵੀਅਰ ਦੀ ਉਹ ਹੋਸਪਿਟਲ ਵਾਲੇ ਨੇ 10 ਲੈ ਲਏ 4 ਮਰੀਜ਼ਾਂ ਦੇ ਇੰਜੈਕਸ਼ਨ ਬਲੈਕ ਹੋ ਰਹੀ ਆ ਉਹ ਇੱਥੇ ਨਹੀਂ ਉਹ ਦੂਸਰੀਆਂ ਸਟੇਟਾਂ ਦੇ ਵਿੱਚ ਬਲੈਕ ਕਰਨ ਵਾਸਤੇ ਭੇਜੇ ਜਾ ਰਹੇ ਆ ਸੋ ਸਾਡੀ ਸਨਿਮਰ ਬੇਨਤੀ ਹੈ ਇੱਕ ਤਾਂ ਇਹ ਰੇਟ ਸਾਰੇ ਰਿਵਿਊ ਕਰੋ ਜਿਹੜਾ 700% ਤੁਸੀਂ ਕਰੋਨਾ ਮਰੀਜ਼ਾਂ ਲਈ ਬੈੱਡ ਆਕਸੀਜਨ ਅਤੇ ਵੈਂਟੀਲੇਟਰ ਤਿੰਨਾਂ ਦੇ ਚਾਰਜਿਸ ਵਧਾਏ ਆ ਉਹ 50% ਵਧਾ ਲਓ ਤੁਸੀਂ ਅਸੀਂ ਤੁਹਾਡੇ ਨਾਲ ਸਹਿਮਤ ਹਾਂ ਸਰਬੱਤ ਸਿਹਤ ਬੀਮਾ ਯੋਜਨਾ ਮੈਂ CM ਸਾਹਿਬ ਨੂੰ ਚਿੱਠੀ ਲਿਖੀ ਵੀ ਤੁਸੀਂ ਕਰੋਨਾ ਮਰੀਜ਼ ਕੈਸ਼ਲੈਸ ਇਲਾਜ ਜਿੰਨੇ ਪੰਜਾਬ ਦੇ ਅੰਦਰ ਹੋਸਪਿਟਲ ਇਲਾਜ ਕਰ ਰਿਹਾ ਸਾਰੇ ਇੰਪੈਨਲਡ ਕਰਕੇ ਕੈਸ਼ਲੈਸ ਕਿਉਂ ਨਹੀਂ ਕਰਦੇ ਤੁਸੀਂ ਬੀਮਾ ਕੰਪਨੀਆਂ ਸਾਰੀਆਂ ਸੱਦੋ ਉਹਨਾਂ ਨੂੰ ਕਹੋ ਵੀ ਪ੍ਰੀਮੀਅਮ ਆਪਣਾ ਰਿਵਿਊ ਕਰ ਲਓ ਜਿਹੜੇ ਹੋਰ ਪੈਸੇ ਬਣਦੇ ਆ ਸਾਡੇ ਕੋਲੋਂ ਲਓ ਪਰ ਕਰੋਨਾ ਮਰੀਜ਼ ਦਾ ਇਲਾਜ ਸਰਬੱਤ ਸਿਹਤ ਬੀਮਾ ਯੋਜਨਾ ਦੇ ਜ਼ਰੀਏ ਕੈਸ਼ਲੈਸ ਹੋਊਗਾ ਕੋਈ ਮ੍ਰਿਤਕ ਹੋ ਗਿਆ ਮਰ ਗਿਆ ਕਰੋਨਾ ਨਾਲ ਤੁਸੀਂ ਮੈਡੀਕਲੇਮ ਉਹਦੇ ਪਰਿਵਾਰ ਨੂੰ ਪਰਿਵਾਰ ਦੇ ਵਿੱਚ ਉਹ ਮੈਂਬਰ ਚਲੇ ਗਿਆ ਬੀਮਾ ਹੋਇਆ ਹੋਇਆ ਉਹਦੀ ਉਮਰ ਦੇ ਹਿਸਾਬ ਨਾਲ ਉਹਦੀ ਐਜੂਕੇਸ਼ਨ ਦੇ ਹਿਸਾਬ ਨਾਲ ਉਹਦੇ ਕੰਮ ਦੇ ਹਿਸਾਬ ਨਾਲ ਉਹਨੂੰ ਕਲੇਮ ਮਿਲੂਗਾ ਉਹਦੇ ਫੈਮਿਲੀ ਨੂੰ ਤਾਂ ਕਿ ਉਹ ਫੈਮਿਲੀ ਵਿਚਾਰੀ ਇੱਕ ਤਾਂ ਬੰਦਾ ਚਲਿਆ ਗਿਆ ਜਿਹੜਾ ਕੰਮ ਕਰਨ ਵਾਲਾ ਸੀ ਉਹ ਫੈਮਿਲੀ ਨੂੰ ਕੋਈ ਢਾਰਸ ਮਿਲ ਜਾਊਗਾ ਇਹ ਕੰਮ ਸਰਕਾਰ ਉਦੋਂ ਕਰੂਗੀ ਜਦੋਂ ਸਰਕਾਰ ਦਾ ਫੋਕਸ ਇਹਦੇ 'ਤੇ ਆਇਆ ਅੱਜ ਫੋਕਸ ਤਾਂ ਹੈਗਾ ਲੜਾਈ ਦੇ ਉੱਤੇ ਸੋ ਸਨਿਮਰ ਬੇਨਤੀ ਆ ਕਿ ਕਿਰਪਾ ਕਰਕੇ ਇਹ ਲੜਾਈ ਬੰਦ ਕਰ ਦਿਓ ਐਂਡ ਮੈਂ ਪੰਜਾਬ ਦੇ ਸਾਰੇ ਲੋਕਾਂ ਨੂੰ ਤੁਹਾਡੇ ਜ਼ਰੀਏ ਅਪੀਲ ਅਤੇ ਬੇਨਤੀ ਕਰਦਾ ਤੁਹਾਨੂੰ ਕੋਈ ਹੋਸਪਿਟਲ ਲੁੱਟ ਰਿਹਾ ਤੁਹਾਨੂੰ ਲੱਗਦਾ ਕਿ ਇਹ ਤੁਹਾਡੇ ਨਾਲ ਵਧੀਕੀ ਕਰ ਰਿਹਾ ਆ ਅਸੀਂ ਜਿਹੜੇ ਨੰਬਰ ਜਾਰੀ ਕੀਤੇ ਆ ਹਰ ਜ਼ਿਲ੍ਹੇ ਦੇ ਵਿੱਚ ਕਿਰਪਾ ਕਰਕੇ ਸਾਡੇ ਨੋਟਿਸ 'ਤੇ ਲੈ ਕੇ ਆਓ ਮੇਰੀ ਜ਼ਰੂਰਤ ਪਊਗੀ ਮੈਂ ਸਾਰੇ ਰਜੇਵੇਂ ਛੱਡ ਕੇ ਪੰਜਾਬ ਦਾ ਕੋਈ ਜ਼ਿਲ੍ਹਾ ਹੋਵੇ ਮੈਂ ਖੁਦ ਜਾਊਂਗਾ ਉੱਥੇ ਤੁਹਾਨੂੰ ਨਾਲ ਲਿਜਾ ਕੇ ਇਹਨਾਂ ਬੇਈਮਾਨ ਲੋਕਾਂ ਦੇ ਚਿਹਰੇ ਬੇਨਕਾਬ ਕਰਾਂਗੇ
ਜਦੋਂ ਇੱਕ ਕਾਂ ਮਾਰ ਕੇ ਟੰਗਿਆ ਜਾਂਦਾ ਨਾ, ਕਿਸਾਨ ਮੱਕੀ ਦਾ ਜਾੜਾ ਕਰਨ ਕਾਂ ਤੋਤੇ ਆਉਂਦੇ ਆ, ਇੱਕ ਕਾਂ ਮਾਰ ਕੇ ਟੰਗ ਦਿੰਦੇ ਆ, ਉਸ 10-20 ਕਿੱਲਿਆਂ ਦੇ ਵਿੱਚ ਕਾਂ ਮੱਕੀ ਦਾ ਉਜਾੜਾ ਜਾਨਵਰ ਕਰਨ ਵਾਸਤੇ ਨਹੀਂ ਆਉਂਦਾ। ਜਦੋਂ ਅਸੀਂ 5-4 ਹੋਸਪਿਟਲ ਅਤੇ ਡਾਕਟਰ ਫੜ ਲਵਾਂਗੇ, ਬਾਕੀਆਂ ਨੂੰ ਸੀਖ ਮਿਲ ਜਾਣੀ ਹੈ ਜਦੇ ਵੀ ਨਹੀਂ ਬਈ। ਸੋ ਅੱਜ ਰਾਜਨੀਤੀ ਕਰਨ ਦਾ ਵੇਲਾ ਨਹੀਂ, ਅੱਜ ਕੋਈ ਲੜਾਈ ਕਰਨ ਦਾ ਵੇਲਾ ਨਹੀਂ, ਇਕੱਠੇ ਹੋ ਕੇ ਇਸ ਮਹਾਂਮਾਰੀ ਦਾ ਸ਼ਿਕਾਰ ਲੋਕਾਂ ਨੂੰ ਮਦਦ ਦੇਣ ਦੀ ਜ਼ਰੂਰਤ ਹੈਗੀ ਆ, ਅਤੇ ਮੈਡੀਕਲ ਮਾਫੀਆ ਨੂੰ ਨਕੇਲ ਪਾਉਣ ਦੀ ਜ਼ਰੂਰਤ ਹੈ। ਅਖੀਰ ਦੇ ਵਿੱਚ ਜਿਸ ਤਰ੍ਹਾਂ ਕਿ ਬੀਤੇ ਦਿਨ ਅਸੀਂ ਖਬਰਾਂ 'ਚ ਵੀ ਪੜ੍ਹਿਆ ਦੇਖਿਆ ਸੀਗਾ, ਤੁਸੀਂ ਵੀ ਦੇਖਿਆ ਹੋਣਾ ਕਿ ਬਲੈਕ ਫੰਗਸ ਨੂੰ ਸੂਬਾ ਸਰਕਾਰ ਵੱਲੋਂ ਜਿਹੜੀ ਹੈ ਕਿ ਮਹਾਂਮਾਰੀ ਘੋਸ਼ਿਤ ਕਰ ਦਿੱਤਾ ਗਿਆ। ਐਮਫੋਟੈਰੀਸਿਨ ਇੰਜੈਕਸ਼ਨ ਇਸਦਾ ਇੱਕੋ ਹੀ ਇੰਜੈਕਸ਼ਨ ਆ ਜਿਹੜਾ ਇਸ ਬਿਮਾਰੀ ਦੇ ਵਿੱਚ ਲੱਗਦਾ, ਉਸਦੀ ਘਾਟ ਹੋਣਾ ਔਰ ਉਸਦੇ ਵਿੱਚ ਜਿਹੜਾ ਮੈਡੀਕਲ ਮਾਫੀਆ ਦਾ ਇਸ ਟਾਈਮ ਸਕ੍ਰਿਯ ਹੋਣਾ, ਤੁਹਾਡਾ ਉਸ ਬਾਰੇ? ਪੋਸਟ ਕਰੋਨਾ ਇਹਨੂੰ ਨਾਮ ਦਿੱਤਾ ਉਹਨਾਂ ਨੇ, ਆਫਟਰ ਕਰੋਨਾ ਮਤਲਬ ਇਹ ਬਿਮਾਰੀ ਜਿਹੜੀ ਆ। ਹੁਣ ਅੱਜ ਮੈਂ ਸਵੇਰੇ ਤੁਹਾਡੇ ਪੱਤਰਕਾਰ ਹੈਗੇ ਆ ਪ੍ਰੋ ਪੰਜਾਬ ਵਾਲੇ, ਮੈਂ ਉਹਨਾਂ ਦਾ ਪੜ੍ਹ ਰਿਹਾ ਸੀਗਾ, ਉਹ ਇੱਕ ਪ੍ਰਸਿੱਧ ਸਾਇੰਟਿਸਟ ਖੋਜੀ ਸਾਇੰਟਿਸਟ ਦੀ ਗੱਲ ਕਰ ਰਹੇ ਆ। ਉਹ ਕਹਿੰਦੇ ਇਹ ਜਿਹੜੀ ਵੈਕਸੀਨ ਆ, ਇਹ ਵੈਕਸੀਨ ਤੋਂ ਬਾਅਦ ਜਿਹੜੀ ਬਲੈਕ ਫੰਗਸ ਆਈ ਹੈ। ਹੁਣ ਵੀ ਆਰ ਨੋਟ ਡਾਕਟਰ, ਤੁਸੀਂ ਮੈਂ ਡਾਕਟਰ ਥੋੜ੍ਹੀ ਹਾਂ, ਹੁਣ ਸਾਨੂੰ ਤਾਂ ਜਿਹੋ ਜਿਹੀਆਂ ਇਨਪੁੱਟਸ ਆਉਣਗੀਆਂ ਖੋਜੀ ਡਾਕਟਰ ਦੀਆਂ, ਖੋਜੀ ਪ੍ਰੋਫੈਸਰ ਦੀਆਂ, ਖੋਜੀ ਲੋਕਾਂ ਦੀਆਂ, ਸਾਇੰਸਦਾਨਾਂ ਦੀਆਂ, ਸਾਨੂੰ ਤਾਂ ਉਹ 'ਤੇ ਟਰੱਸਟ ਕਰਨਾ ਪਊਗਾ। ਹੁਣ ਲੋਕ ਵਿਚਾਰੇ ਕੀ ਕਰਨ, ਵੈਕਸੀਨ ਲਵਾਉਣ ਜਾਂ ਨਾ ਲਵਾਉਣ, ਰੈਮਡੇਸਿਵੀਅਰ ਉਹਦੇ ਕੀ ਡਰੋਬੈਕ, ਉਹਦੇ ਸਾਈਡ ਇਫੈਕਟ ਕੀ ਆ, ਇਹ ਵੈਕਸੀਨ ਆਫਟਰ 5 ਈਅਰ ਸਾਨੂੰ ਕੀ ਸਾਈਡ ਇਫੈਕਟ ਦਿੰਦੀ ਆ, ਇਹ ਸਾਰੀਆਂ ਗੱਲਾਂ ਸਰਕਾਰਾਂ ਦੇ ਕਰਨ ਦੀਆਂ ਨੇ। ਕਾਸ਼ ਕਿਤੇ ਮੋਦੀ ਸਾਹਿਬ ਮਨ ਕੀ ਬਾਤ ਦੇ ਵਿੱਚ ਲੋਕਾਂ ਨੂੰ ਭਾਰਤ ਦਾ ਆਯੁਰਵੈਦਿਕ ਸਿਸਟਮ ਦੱਸਣ, ਇਹਨੂੰ ਸਾਰੀ ਦੁਨੀਆ ਨੇ ਸਲਾਮ ਮਾਰਿਆ, ਉਹ ਇੱਧਰ ਉਲੀਆਂ ਉੱਧਰ ਲੀਆਂ ਮਾਰ ਕੇ ਮਨ ਕੀ ਬਾਤ ਬੰਦ ਕਰਕੇ ਤੁਰਨੇ। ਚਾਈਨਾ ਜਿੱਥੋਂ ਇਹ ਵਾਇਰਸ ਪੈਦਾ ਹੋਇਆ ਤੁਰਿਆ, ਅੱਜ ਉੱਥੇ ਨੋਰਮਲ ਆ ਸਥਿਤੀ, ਕੋਈ ਹਾਹਾਕਾਰ ਨਹੀਂ। ਉਹਨਾਂ ਨੇ ਹਫ਼ਤੇ ਦੇ ਵਿੱਚ 2 ਦਿਨ ਲੋਕਾਂ ਨੂੰ ਜਾਗਰੂਕ ਕਰਨ ਲਈ, ਸਮਝਾਉਣ ਲਈ ਸਟੀਮ ਡੇ ਨਾਮ ਦਿੱਤਾ, ਵੀ ਤੁਸੀਂ ਦਿਨ ਦੇ ਵਿੱਚ 5-6 ਵਾਰੀ 4-4 5-5 ਘੁੱਟਾਂ ਗਰਮ ਪਾਣੀ ਦੀਆਂ ਪੀਓ, ਐਂਡ ਦਿਨ 'ਚ 3 ਵਾਰੀ ਤੁਸੀਂ ਸਾਦੇ ਪਾਣੀ ਦੀ ਸਟੀਮ ਲਓ, ਉੱਥੇ ਖਤਮ ਹੋ ਗਿਆ। ਸੋ ਇਹ ਗੱਲਾਂ ਜਿਹੜੀਆਂ ਭਾਰਤ ਦੇ ਆਯੁਰਵੇਦ ਦੇ ਵਿੱਚ ਹੈਗੀਆਂ ਨੇ, ਸਾਡੇ ਦੇਸੀ ਨੁਸਖਿਆਂ ਦੇ ਵਿੱਚ ਨੇ, ਇਹ ਸਰਕਾਰਾਂ ਦੱਸਣਗੀਆਂ। ਸਾਡੇ ਪਲੇਟਫਾਰਮ ਛੋਟੇ ਆ, ਸਰਕਾਰਾਂ ਦੇ ਪਲੇਟਫਾਰਮ ਬੜੇ ਬਹੁਤ ਵੱਡੇ ਆ, ਉਹ ਮਿੰਟੋ ਮਿੰਟੀ 150 ਕਰੋੜ ਲੋਕਾਂ ਤੱਕ ਜਲ ਮਿੰਟੋ ਮਿੰਟੀ ਪਹੁੰਚ ਜਾਂਦੇ ਆ। ਸੋ ਅੱਜ ਇਸ ਭਿਆਨਕ ਦੌਰ ਦੇ ਵਿੱਚ ਘਬਰਾਉਣ ਦੀ ਜ਼ਰੂਰਤ ਨਹੀਂ, ਅੱਜ ਸੰਜਮ, ਵਿਲ ਪਾਵਰ ਸਟਰੋਂਗ, ਅੱਜ ਸਹਿਜ ਸੰਜਮ ਅਤੇ ਵਿਲ ਪਾਵਰ ਸਟਰੋਂਗ ਕਰਨ ਦੀ ਜ਼ਰੂਰਤ ਹੈਗੀ ਆ। ਅਖੀਰ ਜਿਸ ਤਰ੍ਹਾਂ ਕਿ ਦਿਨ ਬ ਦਿਨ ਕਾਂਗਰਸ ਦੇ ਵਿੱਚ ਜਿਹੜਾ ਕਾਂਗਰਸ ਦੇ ਮੰਤਰੀ ਹੀ ਜਿਹੜੇ ਆ ਕਿ ਜਿੱਦਾਂ ਤੁਸੀਂ ਕਲੇਸ਼ ਦੀ ਗੱਲ ਕੀਤੀ ਕਿ ਲੜਾਈ ਦੇ ਵਿੱਚ ਹੀ ਦੌਰ ਨਿਕਲ ਰਿਹਾ ਸਰਕਾਰ ਦਾ, ਤੁਹਾਨੂੰ ਕੀ ਲੱਗਦਾ ਕਿ ਇਸ ਲੜਾਈ ਦਾ ਐਂਡ ਕੀ ਹੋਏਗਾ, ਕਿੱਥੇ ਜਾ ਕੇ ਇਸ ਚੀਜ਼ ਦੀ ਲੜਾਈ? ਦੇਖੋ, ਇਹ ਕਾਂਗਰਸ ਦਾ ਪਾਰਟੀ ਦਾ ਅੰਦਰੂਨੀ ਮਸਲਾ, ਮੇਰਾ ਬੋਲਣਾ ਇਹਦੇ 'ਤੇ ਚੰਗਾ ਨਹੀਂ ਗਾ, ਪਰ ਮੈਂ ਇਹ ਕਹੂੰਗਾ ਕਿ ਇਹ ਲੜਾਈ, ਇਹ ਝਗੜੇ ਪਰਿਵਾਰਾਂ ਦੇ ਵਿੱਚ ਅਕਸਰ ਹੋ ਜਾਂਦੇ ਆ, ਉਹਨਾਂ ਦੇ ਫੈਸਲੇ ਵੀ ਹੋ ਜਾਂਦੇ ਆ, ਪਰਿਵਾਰਕ ਮੈਂਬਰ ਫਿਰ ਇਕੱਠੇ ਹੋ ਜਾਂਦੇ, ਇਹਨਾਂ ਨੇ ਇਕੱਠੇ ਹੋਣਾ, ਕੋਈ ਬਾਹਰ ਨਹੀਂ ਜਾਊਗਾ, ਚਾਹੇ ਉਹ ਕੋਈ ਵੀ ਮਿਨਿਸਟਰ ਹੈਗਾ, ਕੋਈ ਵੀ ਆਗੂ ਹੈਗਾ, ਪਰ ਇਹ ਮਹਾਂਮਾਰੀ ਨੂੰ ਫੋਕਸ ਕਰਨ, ਮਹਾਂਮਾਰੀ ਤੋਂ ਪੀੜਿਤ ਲੋਕਾਂ ਦੀ ਮਦਦ ਲਈ ਅੱਗੇ ਆਉਣ, ਜਿਹੜੇ ਮੈਡੀਕਲ ਮਾਫੀਆ ਲੋਕਾਂ ਨੂੰ ਲੁੱਟ ਰਿਹਾ ਉਹਨੂੰ ਨਕੇਲ ਪਾਉਣ। ਮਹਾਂਮਾਰੀ ਦੇ ਵਿੱਚ ਧਿਆਨ ਦੇਣ ਦੀ ਬਜਾਏ ਤਾਂ ਧਿਆਨ ਤਾਂ ਹੁਣ ਚਲਾ ਗਿਆ ਵਿਜੀਲੈਂਸ ਦੀ ਰੇਡਾਂ 'ਤੇ। ਮੈਂ ਆਹੀ ਕਹਿ ਰਿਹਾ ਕਿ ਇਹ ਡੈਮੋਕ੍ਰੇਟਿਕ ਕੋਇਨ ਦੇ 2 ਪਹਿਲੂ ਆ, ਸ਼ਾਸਨ ਅਤੇ ਪ੍ਰਸ਼ਾਸਨ, ਗਵਰਨਮੈਂਟ ਐਂਡ ਐਡਮਿਨਿਸਟ੍ਰੇਸ਼ਨ। ਜੇ ਗਵਰਨਮੈਂਟ ਚੌਕਸ ਆ, ਫਿਰ ਐਡਮਿਨਿਸਟ੍ਰੇਸ਼ਨ ਸਿੱਧਾ ਹੋ ਕੇ ਕੰਮ ਕਰਦਾ, ਇਮਾਨਦਾਰੀ ਨਾਲ ਡਿਊਟੀ ਕਰਦਾ। ਜੇ ਗਵਰਨਮੈਂਟ ਲੜਾਈ ਝਗੜਿਆਂ ਦੇ ਵਿੱਚ ਮਸ਼ਰੂਫ ਹੈਗੀ, ਇੱਕ ਦੂਜੇ ਨੂੰ ਫਿੱਡੀਆਂ ਲਾਉਣ ਦੇ ਵਿੱਚ ਲੱਗੀ ਆ, ਤਾਂ ਫਿਰ ਜਿਹੜਾ ਐਡਮਿਨਿਸਟ੍ਰੇਸ਼ਨ ਆ, ਬਿਊਰੋਕਰੇਸੀ ਆ, ਸਰਕਾਰੀ ਮੁਲਾਜ਼ਮਤ ਆ, ਭੰਗੜੇ ਪਾਉਂਦੀ ਤੁਰੀ ਫਿਰਦੀ ਆ, ਉਹਨਾਂ ਨੂੰ ਪੁੱਛਣ ਵਾਲਾ ਕੌਣ ਆ? ਅਸੀਂ ਤਾਂ ਤੁਹਾਡੇ ਜ਼ਰੀਏ ਆਪਣੀਆਂ ਗੱਲਾਂ ਕਹਿ ਕੇ ਚੱਲ ਜਾਵਾਂਗੇ, ਪਰ ਰੋਕਣ ਦੀ ਡਿਊਟੀ, ਉਹਨਾਂ ਨੂੰ ਸਿੱਧਿਆਂ ਕਰਨ ਦੀ ਡਿਊਟੀ ਤਾਂ ਗਵਰਨਮੈਂਟ ਕੋਲ ਆ, ਐਂਡ ਗਵਰਨਮੈਂਟ ਕਿੱਥੇ ਮਸ਼ਰੂਫ ਆ ਉਹ ਆਪਾਂ ਸਾਰੇ ਜਾਣਦੇ ਹਾਂ। ਸੋ ਇਹ ਸਨ ਸਾਡੇ ਨਾਲ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਸਿਮਰਜੀਤ ਸਿੰਘ ਬੈਂਸ, ਜਿਨ੍ਹਾਂ ਵੱਲੋਂ ਅੱਜ ਸੂਬੇ ਭਰ ਦੇ ਵਿੱਚ ਜ਼ਿਲ੍ਹਾ ਪੱਧਰੀ ਪੱਧਰ 'ਤੇ ਜਿਹੜਾ ਕਿ ਆਪਣੇ ਵੱਲੋਂ ਕੋਆਰਡੀਨੇਟਰਸ ਲਗਾਏ ਗਏ ਨੇ, ਜਿਹੜੇ ਕੋਆਰਡੀਨੇਟਰਸ ਜਿਹੜੇ ਕਿ ਨਿੱਜੀ ਹਸਪਤਾਲਾਂ ਅਤੇ ਮੈਡੀਕਲ ਮਾਫੀਆ ਦੇ ਉੱਤੇ ਜਿਹੜੇ ਕਿ ਧਿਆਨ ਰੱਖਣਗੇ, ਉਹ ਅਤੇ ਨਕੇਲ ਪਾਉਣ ਦੀ ਕੋਸ਼ਿਸ਼ ਕਰਨਗੇ। ਉਸ ਦੇ ਨਾਲ ਨਾਲ ਹੀ ਜਿਹੜਾ ਹੈ ਕਿ ਸਿਮਰਜੀਤ ਸਿੰਘ ਬੈਂਸ ਵੱਲੋਂ ਇਹ ਕਾਂਗਰਸ ਸਰਕਾਰ ਨੂੰ, ਕੈਪਟਨ ਸਰਕਾਰ ਨੂੰ ਇਹ ਬੇਨਤੀ ਕੀਤੀ ਗਈ ਹੈ ਕਿ ਆਪਣੀ ਨਿੱਜੀ ਲੜਾਈ ਨੂੰ ਇਸ ਟਾਈਮ ਛੱਡ ਕੇ ਕਰੋਨਾ ਵਾਇਰਸ ਦੇ ਸੰਬੰਧੀ, ਬਲੈਕ ਫੰਗਸ ਦੇ ਸੰਬੰਧੀ ਮੁਕੰਮਲ ਇੰਤਜ਼ਾਮ ਕਰਨ,
इन जिहड़े आपसी जिहड़े जिहड़े कलेश ने वह जिहड़ी लड़ाइया ने अगे भी उसते लड़िया जा सकदियां ने, पर यह समा जिहड़ा है कि सियासत तो उत्ते उठ के जिहड़ा है कि सेहत वल ध्यान देने का और करोना वायरस के वधदे प्रकोप ते ब्लैक फंगस के बाबत जिहड़ा है कि मुकम्मल इंतजाम करन दा। चिराग शर्मा, अजीत वैब टीवी, जलंधर। देश दुनिया दीआं ताज़ा खबरां दे लई हुणे प्ले स्टोर तों डाउनलोड करो पंजाब दी आवाज़ अजीत न्यूज़ ऐप। हुण तुहाडा अपना अजीत हर सोशल मीडिया प्लेटफार्म दे उत्ते उपलब्ध है। फेसबुक दे उत्ते हुणे लाइक ते फॉलो करो अजीत दा ऑफिशियल पेज डेली अजीत, ते हाँ नाल ही दोस्तां नूं पेज लाइक करन दे लई इनवाइट करना ना भुलना। इन्ना ही नहीं, हिंदी दे विच खबरां वास्ते लाइक ते फॉलो करो साडा फेसबुक पेज अजीत समाचार हिंदी। यूट्यूब दे उत्ते वीडियो खबरां देखण दे लई हुणे सबसक्राइब करो अजीत दा ऑफिशियल यूट्यूब चैनल अजीत वैब टीवी। तुहाडा अपना अजीत हुण ट्विटर ते इंस्टाग्राम दे उत्ते भी उपलब्ध है। ट्विटर दे उत्ते खबरां दे लई फॉलो करो डेली अजीत ते इंस्टाग्राम दे उत्ते खबरां दे नाल नाल वीडियो देखण दे लई फॉलो करो ब्लू टिक वाला साडा ऑफिशियल चैनल डेली अजीत। इन्ना ही नहीं, अजीत दे वीडियो हुण तुसीं एप्पल टीवी दे उत्ते भी वेख सकदे हो ते नाल ही अजीत अखबार दा डिजिटल एडिशन पढ़न दे लई डाउनलोड करो अजीत ई पेपर ऐप। तुहाडा अपना भरोसेयोग चैनल, तुहाडी अपनी आवाज़, पंजाब दी आवाज़ अजीत।